हाँ जी वीरियो आओ, वीडियो शुरू करन तो पहला फतेह बुलाइए। वाहिगुरु जी का खालसा, वाहिगुरु जी की फतेह। नानक नाम चढ़दी कला, तेरे भाणे सरबत दा भला, सतगुरु साहब दा भला करन। वीरियो हुण आपां अज फिर एक वीर वास्ते, इंग्लैंड दे वीर वास्ते एक स्पैशल सैक्स पावर दा नुक्सा बनाउण जा रहे हां। वीरियो अपना हर नुकसा जिवें दे कोई पैसे खर्चता उस तरह का नुकसा हुंदा, वक्खरा वक्खरा नुकसा आपां बना के देईदा, क्योंकि हरेक नुकसे का वख वख जिवें जिवें आपां समान पावांगे वक्खरा वक्खरा उस तरह का रेट हुंदा, क्योंकि कुछ कई चीज़ां महंगियां भी पवा लैंदे आ। सो वीरो हुण आपां ये इंग्लैंड वाले वीर वास्ते स्पैशल एक नुकसा तैयार करन जा रहे हां, ये सारा कुछ आपां तुहानूं विखावांगे वी इहदे विच आपां की पा रहे हां, क्योंकि सामने आपां जे आपां पूरा वी कहीए कि सारी हरेक चीज़ आपां तुहानूं लाइव बना के विखाया जावे, क्योंकि वीडियो दे विच राजां महाराजां वाला जिहड़ा नुकसा हुंदा उहदे विच ही आपां मेन मेन चीज़ां स्पैशल विखाउंदे आ। उहदे विच वी कुछ चीज़ां आपां स्पैशल नहीं विखा सकते, क्योंकि कई चीज़ां ते बैन हुंदे आ, वो चीज़ां आपां शरेआम नहीं विखा सकते। सो वीरियो क्योंकि नहीं विखाउणियां वी, बाकी कुछ राज वी हुंदे आ स्पैशल, हरेक वैद नूं अपना अपना राज जिहड़ा वा वक्खरा रखना पैंदा, क्योंकि एक दूसरे की नकल करदे फिर। ते सो वीरियो हुण आपां वीडियो शुरू करते, आओ तुहानूं विखाइए भी की आपां इस वीर नूं आपां आ वेखो स्पैशल दो तरह दीआं गोलियां वा जिहड़ियां आपां भेजांगे, एक गोल्डन ते एक कालियां। ये स्पैशल सैक्स पावर वास्ते गोलियां वक्रे वक्रे तरीके नाल बनाईयां जांदियां, वक्रा वक्रा समान पा के। ते बाकी हुण वीरियो आपां समान विखाउने आ, इहदे विच आपां की पाउने आ। स्वर्णमाशक, स्वर्णमाशक आपां पावांगे इहदे विच, वांग भसमां आपां आपदे हत्थां दी तैयार कीती हुई स्पैशल वांग भसमां। नाग भसमां, चल बंद बंद कर, मूंगा शाख, वक्रांत, स्वर्ण वांग, ज्वार मोरा पिष्टी, क्योंकि वीरियो बीपी हाई होने तो भी रोकती आ, हाई ब्लड प्रैशर नूं भी ठीक करदी आ, ते दिल नूं ताकत दिंदी आ, ते किसी तरह का अंदर जहर होवे उन्नू भी खत्म करदी आ, ठंडी भी हुंदी आ। सो वीरो ये दिल नूं पावर दिंदी आ, क्योंकि दिल दे नाल सैक्स दा जदों दिल पूरे सही वर्क करूगा
फिर जिहड़ा ब्लड का सर्कूलेशन आ वह बिल्कुल सही चलूगा। हुण आपां इहदे विच मां पिश्ती पावांगे, ज्वार मोरा भस्म तो बाद हुण मां पिश्ती आपां पा रहे हां। तीन ताता मधु अष्टक कांतलो बांगष्टक इहदे विच वीरो काफ़ी चीज़ां दा समेल हुंदा है। बांगष्टक आपां खुद तैयार करते हाँ, इहदे विच चांदी वगैरा ते होर बेसमार कीमती भस्मां जिहड़ियां पाईआं हुंदियां ਐਰਨ ਆਪਾਂ ਪਾਵਾਂਗੇ ਇਹਦੇ ਵਿੱਚ ਸਪੈਸ਼ਲ ਐਰਨ ਆਪਾਂ ਆਪਦੇ ਹੱਥਾਂ ਦੀ ਤਿਆਰ ਕੀਤੀ ਹੋਈ ਐਰਨ ਇਹਦੇ ਵਿੱਚ ਆਪਾਂ ਪਾਵਾਂਗੇ ਵੀਰੋ, ਕਿਉਂਕਿ ਐਰਨ ਦੇ ਨਾਲ ਖੂਨ ਦੀ ਕਮੀ, ਜਦੋਂ ਖੂਨ ਦੀ ਕਮੀ ਹੋ ਜਾਂਦੀ ਆ ਤਾਂ ਫਿਰ ਬਹੁਤ ਹੀ ਲੱਤਾਂ ਫੁੱਲਦੀਆਂ ਅਤੇ ਖੂਨ ਦੀ ਕਮੀ ਦੇ ਨਾਲ ਸਾਹ ਚੜ੍ਹਨ ਲੱਗ ਪੈਂਦਾ, ਅਨੇਕਾਂ ਪ੍ਰੋਬਲਮਾਂ ਜਿਹੜੀਆਂ ਆਉਣ ਲੱਗ ਜਾਂਦੀਆਂ। ਸੋ ਵੀਰੋ ਇਹਦੇ ਵਿੱਚ ਆਪਾਂ ਚਾਂਦੀ ਭਸਮ ਆਪਦੇ ਹੱਥਾਂ ਨਾਲ ਸਪੈਸ਼ਲ ਇਹ ਵੇਖੋ ਤਿਆਰ ਕੀਤੀ ਹੋਈ ਆ, ਇਹ ਆਪਾਂ ਚਾਂਦੀ ਇਹਦੇ ਵਿੱਚ ਪਾਵਾਂਗੇ। ਰਸ ਸੰਧੂਰ ਸੁੱਚੇ ਮੋਤੀ ਹੁਣ ਵੀਰੋ ਇਹਦੇ ਵਿੱਚ ਆਪਾਂ ਇਹ ਸਪੈਸ਼ਲ ਜਿਹਦੇ ਵਿੱਚ ਸਾਲਮ ਪੰਜਾ ਸਾਲਮ ਮਿਸ਼ਰੀ ਸਫੈਦ ਮੂਸਲੀ ਸਤਾਵਰ ਕੌਂਚ ਬੀਜ ਅਨੇਕਾਂ ਹੀ ਚੀਜ਼ਾਂ ਇਹਦੇ ਵਿੱਚ ਆਪਾਂ ਪਾਈਆਂ, ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਹੋਰ ਇੱਕ ਆਪਾਂ 45 ਚੀਜ਼ਾਂ ਦਾ ਜਿਹੜਾ ਉਹ ਸਪੈਸ਼ਲ ਕੋਮਿਊਨੀਕੇਸ਼ਨ ਬਣਾਇਆ, ਉਹ ਇਹਦੇ ਵਿੱਚ ਪਾ ਕੇ ਆਪਾਂ ਨੁਸਖਾ ਜਿਹੜਾ ਵਾ ਪੂਰਾ ਤਿਆਰ ਕਰਕੇ ਵੀਰੋ ਇਹਦੀਆਂ ਆਪਾਂ ਪੁੜੀਆਂ ਨਹੀਂ ਬਣਾਉਣੀਆਂ, ਕਿਉਂਕਿ ਪੁੜੀਆਂ ਇਹ ਇੱਕ ਜਗ੍ਹਾ 'ਤੇ ਹੀ ਪੈਕਿੰਗ ਕਰਕੇ ਆਪਾਂ ਉਹ ਵੀਰ ਨੂੰ ਭੇਜ ਦੇਣੀ ਆ, ਕਿਉਂਕਿ ਉਹ ਆਪੇ ਹੀ ਉੱਥੇ ਇਹਦੀਆਂ ਪੁੜੀਆਂ ਉਹਨੂੰ ਦੱਸ ਦੇਵਾਂਗੇ ਅਤੇ ਉਹ ਪੁੜੀਆਂ ਬਣਾ ਲਏਗਾ। ਸੋ ਵੀਰੋ ਇਹ ਨੁਸਖਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਵੇਖੋ ਹੁਣ ਆਪਾਂ ਇਹਨੂੰ ਮਿਕਸ ਕਰਕੇ ਅਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਪੈਕਿੰਗ ਕਰਕੇ ਉਹ ਵੀਰ ਵਾਸਤੇ ਆਪਾਂ ਭੇਜ ਦਾਂਗੇ।
ਸੋ ਵੀਰਿਓ ਕਿਸੇ ਨੇ ਵੀ ਨੁਸਖਾ ਬਣਾਉਣਾ ਹੋਵੇ ਸਪੈਸ਼ਲ ਰਾਜਿਆਂ ਮਹਾਰਾਜਿਆਂ ਵਾਲਾ ਨੁਸਖਾ ਵੀ ਬਣਾਇਆ ਜਾਂਦਾ ਵਾ ਜੋ ਆਪ ਅਨੇਕਾਂ ਵਾਰ ਵੇਖ ਚੁੱਕੇ ਜੋ ਕਿਉਂਕਿ ਆਪਣੇ ਕੋਲ ਇੱਕ ਨੁਸਖਾ ਨਹੀਂ ਆ ਆਪਾਂ ਬਹੁਤ ਹੀ ਨੁਸਖੇ ਹਰੇਕ ਮਰੀਜ਼ ਦੀ ਮਰਜ਼ ਅਨੁਸਾਰ ਬਣਾਉਂਦੇ ਹਾਂ ਜਿਸ ਤਰ੍ਹਾਂ ਦੀ ਉਹਨੂੰ ਮਰਜ਼ ਹੋਵੇ ਕਿਉਂਕਿ ਕਿਸੇ ਨੂੰ ਗਰਮੀ ਜ਼ਿਆਦਾ ਹੁੰਦੀ ਆ ਅਤੇ ਪਿੱਤ ਵਾਲੀ ਨਬਜ਼ ਹੁੰਦੀ ਆ ਅਤੇ ਕਈਆਂ ਦੀ ਕੱਫ ਵਾਲੀ ਨਬਜ਼ ਹੁੰਦੀ ਆ ਜਿਨ੍ਹਾਂ ਨੂੰ ਰੇਸ਼ਾ ਹੁੰਦਾ ਅਤੇ ਕਈਆਂ ਦੀ ਵੀਰ ਵਾਜੂ ਵਾਲੀ ਨਬਜ਼ ਹੁੰਦੀ ਆ ਉਹਦੀ ਸਾਰੀ ਪ੍ਰਤੀਕਿਰਿਆ ਸਮਝ ਕੇ ਸਰੀਰ ਦੀ ਜਿਹੜੇ ਦੇਸਾਂ ਵਿਦੇਸਾਂ 'ਤੇ ਵੀਰ ਬੈਠੇ ਹੁੰਦੇ ਆ ਕੁਝ ਉਹਨਾਂ ਦੇ ਜੇ ਜ਼ਰੂਰਤ ਪਵੇ ਤਾਂ ਟੈਸਟ ਵੀ ਉਹਨਾਂ ਕੋਲੋਂ ਪੁੱਛ ਲਈਦੇ ਆ ਸੋ ਵੀਰੋ ਉਹਨਾਂ ਵਾਸਤੇ ਵੀਰਾਂ ਨੂੰ ਆਪਾਂ ਜਿਹੜੀ ਦਵਾਈ ਆ ਉਹ ਪਾਰਸਲ ਵੀ ਕਰ ਦਿੰਦੇ ਹਾਂ ਭੇਜ ਵੀ ਦਿੰਦੇ ਹਾਂ ਅਤੇ ਜਿਹੜੇ ਵੀਰ ਆਣ ਕੇ ਲੈਣਾ ਚਾਹੁੰਦੇ ਆ ਉਹ ਆਣ ਕੇ ਵੀ ਇੱਥੋਂ ਖੜ ਸਕਦੇ ਆ ਸਾਹਮਣੇ ਬਣੇ ਬੈਠਾ ਕੇ ਵੀ ਵੀਰ ਜੀ ਇਹ ਤਿਆਰ ਕੀਤਾ ਜਾਂਦਾ ਤੁਹਾਨੂੰ ਪਤਾ ਆਪਾਂ ਹਰੇਕ ਭਸਮਾਂ ਕੁਸਤੇ ਅਤੇ ਜੜੀਆਂ ਬੂਟੀਆਂ ਅਨੇਕਾਂ ਹੀ ਜਿਹੜੀਆਂ ਬੇਸ਼ੁਮਾਰ ਜੜੀਆਂ ਬੂਟੀਆਂ ਵਾ ਉਹ ਆਪਾਂ ਆਪਦੇ ਹੱਥੀਂ ਤਾਜ਼ੀਆਂ ਪੁੱਟ ਕੇ ਲਿਆਣ ਕੇ ਤਿਆਰ ਕਰੀਦੀਆਂ ਸੋ ਵੀਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਜਿਨ੍ਹਾਂ ਵੀਰਾਂ ਨੂੰ ਕਿਸੇ ਨੇ ਫੋਨ 'ਤੇ ਗੱਲ ਕਰਨੀ ਹੋਵੇ ਉਹ ਰਾਤ ਦੇ ਸਮੇਂ ਗੱਲ ਕਰ ਸਕਦਾ ਵੀਰਿਓ ਕਿਤਿਓਂ ਵੀ ਥੱਕਿਆ ਟੁੱਟਿਆ ਹਾਰਿਆ ਕਿਉਂਕਿ ਬਹੁਤ ਸਾਰੇ ਵੀਰਾਂ ਨੇ ਬਹੁਤ ਹੀ ਥਾਵਾਂ ਤੋਂ ਕਹਿੰਦੇ ਦਵਾਈ ਖਾ ਲਈ ਆ ਹੁਣ ਸਾਡਾ ਮਨ ਬਿਲਕੁਲ ਅੱਕ ਚੁੱਕਾ ਵਾ ਥੱਕ ਚੁੱਕੇ ਹਾਂ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੇ ਹਾਂ ਜੋ ਇਹੋ ਜਿਹਾ ਕੋਈ ਵੀ ਵੀਰ ਹੋਵੇ ਵੀਰੋ ਉਹ ਜ਼ਰੂਰ ਮਿਲੇ ਦਵਾਈ ਲੈਣੀ ਜਾਂ ਨਾ ਲੈਣੀ ਇੱਕ ਵਾਰ ਸਲਾਹ ਜ਼ਰੂਰ ਲੈ ਲਿਓ ਉਹ ਤੁਹਾਡੀ ਮਰਜ਼ੀ ਆ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਦਵਾਈ ਜ਼ਰੂਰ ਸਾਡੇ ਕੋਲੋਂ ਹੀ ਲਓ ਬਾਕੀ ਵੀਰੋ ਡਰਾਈ ਫਰੂਟ ਅਤੇ ਚਿਕਨ ਮੀਟ ਮੱਛੀ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਾ ਖਾਇਆ ਕਰੋ ਗਰਮ ਚੀਜ਼ਾਂ ਨਾ ਖਾਇਆ ਕਰੋ ਕਿਉਂਕਿ ਜੇ ਤੁਸੀਂ ਕਈ ਵੀਰਾਂ ਨੂੰ ਇੱਥੇ ਡੱਕੀ ਦਾ ਅਤੇ ਉਹ ਕਹਿੰਦੇ ਨਹੀਂ ਸਵਾਦ ਬੜਾ ਲੱਗਦਾ ਮੀਟ ਸਵਾਦ ਲੱਗਦਾ ਵਾ ਅਤੇ ਖਾ ਲਈਦਾ ਵਾ ਅਤੇ ਉਹਨਾਂ ਨੂੰ ਫਿਰ ਕਹਿਣਾ ਪੈਂਦਾ ਵੀਰਿਓ ਇਹ ਗੱਲਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਕਿਉਂਕਿ ਫਿਰ ਇੱਕ ਹੀ ਕੰਮ ਹੋਣਾ ਜਾਂ ਫਿਰ ਸੈਕਸ ਕਰ ਲਓ ਆਪਣੀ ਜਨਾਨੀ ਨੂੰ ਖੁਸ਼ ਕਰ ਲਓ ਅਤੇ ਜਾਂ ਫਿਰ ਜ਼ਬਾਨ 'ਤੇ ਸਵਾਦ ਲਾ ਲਓ ਇਹ ਤਾਂ ਵੀਰਿਓ ਇੱਕ ਹੀ ਕੰਮ ਹੋਣਾ ਸੋ ਵੀਰਿਓ ਪਹਿਲੀ ਗੱਲ ਤਾਂ ਇੱਕ ਇਹ ਮੀਟ ਖਾਣਾ ਉਂਝ ਵੀ ਵੈਸੇ ਕਿਸੇ ਦੀ ਜਾਨ ਖਵਾ ਕੇ ਆਪਣੇ ਮੂੰਹ ਦਾ ਸਵਾਦ ਲਾਉਣਾ ਕੋਈ ਚੰਗੀ ਗੱਲ ਨਹੀਂ ਆ ਬਾਕੀ ਵੀਰਿਓ ਮੀਟ ਆਪਣੇ ਮਨੁੱਖਾਂ ਦੇ ਹਿੱਸੇ ਨਹੀਂ ਆਇਆ ਇਹ ਜਾਨਵਰਾਂ ਦੀ ਖੁਰਾਕ ਆ ਉਹ ਜਿਹੋ ਜਿਹੀ ਪਰਮੇਸ਼ਰ ਨੇ ਬਣਾਈ ਆ ਉਹਨਾਂ ਨੂੰ ਖਾਣਾ ਪੈਂਦਾ ਵਾ ਆਪਣੇ ਵਾਸਤੇ ਪਰਮੇਸ਼ਰ ਨੇ ਬਹੁਤ ਹੀ ਅਨੇਕਾਂ ਹੀ ਚੀਜ਼ਾਂ ਤਿਆਰ ਕੀਤੀਆਂ ਵਾ ਉਹ ਆਪਾਂ ਨੂੰ ਖਾਣੀਆਂ ਚਾਹੀਦੀਆਂ ਵਾ ਵੀਰਿਓ ਗਰਮ ਚੀਜ਼ਾਂ ਤੋਂ ਬਚਿਆ ਕਰੋ ਬਾਕੀ ਹੋਰ ਜਿਨ੍ਹਾਂ ਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਧਾਂਤ ਸਵਨ ਦੋਸ਼ ਜਾਂ ਵੀਰ ਜਿਹਦੇ ਸਪਰਮ ਘੱਟ ਹੋਣੇ ਜਾਂ ਸ਼ੀਗਰ ਪੱਤਣ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੋਵੇ ਤਾਂ ਉਹ ਵੀਰਿਓ ਮਿਲ ਸਕਦੇ ਆ ਅਤੇ ਕੋਈ ਘਬਰਾਉਣ ਦੀ ਲੋੜ ਨਹੀਂ ਵੀਰਿਓ ਤੁਸੀਂ ਆ ਵੀ ਸਕਦੇ ਹੋ ਡਿਸਟ੍ਰਿਕਟ ਤਰਨ ਤਾਰਨ ਦੇ ਵਿੱਚ ਖਡੂਰ ਸਾਹਿਬ ਆ ਬਾਕੀ ਅਸੀਂ ਵੀਡੀਓ ਵੀ ਪਾਈਆਂ ਵਾਂ ਉਹਨਾਂ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਖਡੂਰ ਸਾਹਿਬ ਦੇ ਗੁਰਦੁਆਰਿਆਂ ਦੇ ਦਰਸ਼ਨ ਵੀ ਕਰਿਓ ਅਤੇ ਨਾਲੇ ਜ਼ਰੂਰ ਆਣ ਕੇ ਇੱਥੇ ਦੇ ਦਰਸ਼ਨ ਕਰੋ ਗੋਇੰਦਵਾਲ ਸਾਹਿਬ ਦੇ ਵੀ ਦਰਸ਼ਨ ਕਰੋ ਬਹੁਤ ਦੂਰ ਦੂਰ ਦੁਰਾਡੇ ਦੇ ਵੀਰਾਂ ਨੂੰ ਇਹ ਅਸਥਾਨਾਂ ਦਾ ਪਤਾ ਨਹੀਂ ਆ ਸੋ ਵੀਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜਿਨ੍ਹਾਂ ਨੇ ਫੋਨ 'ਤੇ ਗੱਲ ਕਰਨੀ ਹੋਵੇ ਜ਼ਿਆਦਾ ਸਮਾਂ ਗੱਲ ਕਰਨੀ ਹੋਵੇ ਉਹ ਰਾਤੀਂ 8 ਵਜੇ ਤੋਂ ਬਾਅਦਾਂ ਫੋਨ 'ਤੇ ਗੱਲ ਕਰ ਲਿਆ ਕਰੋ ਦੇਸ਼ ਵਿਦੇਸ਼ ਦੇ ਵੀਰਾਂ ਨੂੰ ਵੀ ਬੇਨਤੀ ਆ ਜਿਨ੍ਹਾਂ ਨੇ ਜ਼ਿਆਦਾ ਗੱਲ ਕਰਨੀ ਹੋਵੇ ਉਹ ਇੰਡੀਆ ਦੇ ਰਾਤ ਦੇ 8 ਵਜੇ ਤੋਂ ਬਾਅਦਾਂ ਫੋਨ 'ਤੇ ਗੱਲ ਕਰਿਆ ਕਰੋ ਸੋ ਵੀਰਿਓ ਪਰਮਾਤਮਾ ਕਰੇ ਕਿਸੇ ਨੂੰ ਰੋਗ ਨਾ ਲੱਗੇ ਬਾਕੀ ਇਹ ਜਿਹੜੀਆਂ ਦਵਾਈਆਂ ਸੈਕਸ ਪਾਵਰ ਦੀਆਂ ਹੁੰਦੀਆਂ ਇਹ ਇਕੱਲੇ ਸੈਕਸ ਵਾਸਤੇ ਨਹੀਂ ਹੁੰਦੀਆਂ ਇਹਦੇ ਨਾਲ ਹੀ ਚਿਹਰੇ 'ਤੇ ਗਲੋ ਅਤੇ ਜਵਾਨੀ ਰਹਿੰਦੀ ਆ ਵੱਡਾਪਾ ਤੋਂ ਬੰਦਾ ਬਚਿਆ ਰਹਿੰਦਾ ਵਾ ਸੋ ਵੀਰਿਓ ਜੇ ਸਰੀਰ ਦੇ ਵਿੱਚ ਪਾਵਰ ਹੋਵੇ ਤਾਂ ਕੰਮ ਕਰਨ ਨੂੰ ਜੀ ਕਰਦਾ ਵਾ ਜੇ ਸਰੀਰ ਵਿੱਚ ਪਾਵਰ ਨਾ ਹੋਵੇ ਤਾਂ ਕੋਈ ਕੰਮ ਨਹੀਂ ਹੁੰਦਾ ਇਹਨੂੰ ਜ਼ਰੂਰੀ ਨਹੀਂ ਆ ਕਿ ਆਪਾਂ ਸੈਕਸ ਪਾਵਰ ਵਾਸਤੇ ਹੀ ਇਹ ਦਵਾਈ ਖਾਣੀ ਆ ਇਹਦੇ ਨਾਲ ਆਪਾਂ ਨੀ ਅੱਖਾਂ ਦੀ ਨਿਗਾਹ ਦੀ ਰੋਸ਼ਨੀ ਵੀ ਤੇਜ਼ ਰਹਿੰਦੀ ਆ ਅਤੇ ਚਿਹਰੇ 'ਤੇ ਗਲੋ ਵੀ ਰਹਿੰਦਾ ਵਾ ਅਤੇ ਗੋਡਿਆਂ ਦੀ ਜਿਵੇਂ ਅੱਜ ਬਹੁਤ ਹੀ ਲੋਕ ਗੋਡਿਆਂ ਦੀਆਂ ਤਕਲੀਫਾਂ ਤੋਂ ਪਰੇਸ਼ਾਨ ਆ ਗਰੀਸ ਘੱਟ ਜਾਂਦੀ ਆ ਕੈਲਸ਼ੀਅਮ ਐਰਨ ਇਹਦੇ ਵਿੱਚ ਸਾਰਾ ਕੁਝ ਹੀ ਆਪਾਂ ਪਾ ਕੇ ਹਰੇਕ ਤੱਤ ਜੋ ਵਿਟਾਮਿਨ ਸੀ ਡੀ ਸਾਰਾ ਕੁਝ ਆਪਾਂ ਪਾ ਕੇ ਇਹਦੇ ਵਿੱਚ ਤਿਆਰ ਕਰਦੇ ਹਾਂ ਕਿਉਂਕਿ ਸਰੀਰ ਦੀ ਕੋਈ ਵੀ ਘਾਟ ਜਿਹੜੀ ਆ ਉਹ ਪੂਰੀ ਕਰਕੇ ਅਤੇ ਪਾਚਣ ਸ਼ਕਤੀ ਵਧਾ ਕੇ
ਵੀਰੋ ਫਿਰ ਸਰੀਰ ਨੂੰ ਬਹੁਤ ਤਾਕਤ ਮਿਲਦੀ ਆ, ਬਹੁਤ ਇਹਦਾ ਬੈਨੀਫਿਟ ਆ। ਅਤੇ ਬਾਕੀ ਇਹਦੀ ਸਭ ਤੋਂ ਵਧੀਆ ਜਿਹੜੀ ਰੁੱਤ ਹੁੰਦੀ ਆ ਸਤੰਬਰ, ਅਕਤੂਬਰ ਅਤੇ ਨਵੰਬਰ, ਇਹ 3 ਮਹੀਨੇ ਬਹੁਤ ਹੀ ਵਧੀਆ ਰੁੱਤ ਹੁੰਦੀ ਆ। ਸੋ ਇਸ ਰੁੱਤ ਵਿੱਚ ਵੀਰਿਓ ਇਹ ਦਵਾਈ ਖਾਣ ਦੇ ਨਾਲ ਬਹੁਤ ਹੀ ਸਰੀਰ ਨੂੰ ਤਾਕਤ, ਪਾਵਰ, ਚੁਸਤੀ, ਫੁਰਤੀ, ਜਿਹੜੇ ਵੀਰ ਕਹਿੰਦੇ ਆ ਲੱਤਾਂ ਥੱਕਦੀਆਂ, ਲੱਤਾਂ ਫੁੱਲਦੀਆਂ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਉੱਠਿਆ ਨਹੀਂ ਜਾਂਦਾ, ਲੱਕ ਪੀੜ ਹੁੰਦਾ, ਵਾਰ ਵਾਰ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲਣੇ ਜਾਂ ਡਿਸਕ ਹਿੱਲਣੀ, ਇਹ ਸਾਰੀਆਂ ਹੀ ਵੀਰੋ ਸਰੀਰ ਦੇ ਵਿੱਚ ਘਾਟਾਂ ਹੋ ਜਾਂਦੀਆਂ। ਕਿਉਂਕਿ ਇਹਦੇ ਵਿੱਚ ਜਿਹੜੀਆਂ ਆਪਾਂ ਪਾਉਂਦੇ ਹਾਂ ਧਾਂਤਾਂ ਉਹ ਤੁਸੀਂ ਖੁਦ ਵੇਖੀਆਂ ਵਾ ਭਸਮਾਂ ਕੁਸ਼ਤੇ, ਕਿਉਂਕਿ ਭਸਮਾਂ ਕੁਸ਼ਤੇ ਜਿਹੜੇ ਆ ਇਹ ਅੱਜ ਦੇ ਸਮੇਂ ਵਿੱਚ ਬਹੁਤ ਘੱਟ ਹੀ ਕਿਸੇ ਨੂੰ ਪ੍ਰਾਪਤ ਹੁੰਦੇ ਆ। ਕਰਮਾਂ ਵਾਲਾ ਹੀ ਕੋਈ ਇਹ ਚੀਜ਼ਾਂ ਦਾ ਲਾਹਾ ਲੈ ਸਕਦਾ, ਕਿਉਂਕਿ ਵੰਗ ਭਸਮ ਇੱਕ ਇਹੋ ਜਿਹੀ ਚੀਜ਼ ਆ ਕਿ ਇਹਦੇ ਖਾਣ ਨਾਲ ਵੀਰਿਓ ਨਮਰਦ ਤੋਂ ਮਰਦ ਬੰਦਾ ਗ੍ਰੰਥਾਂ ਵਿੱਚ ਲਿਖਿਆ ਕਿ ਬਣ ਜਾਂਦਾ ਜੇ ਇਹਨੂੰ ਕਿਤੇ ਯੁਗਤੀ ਦੇ ਨਾਲ ਖਵਾਇਆ ਜਾਵੇ। ਸੋ ਵੀਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਅਤੇ ਜਿਨ੍ਹਾਂ ਨੇ ਸਲਾਹ ਵੀ ਲੈਣੀ ਹੋਵੇ ਉਹ ਵੀ ਸਲਾਹ ਵੀ ਲੈ ਸਕਦੇ, ਫੋਨ 'ਤੇ ਸਾਹਮਣੇ ਬਹਿ ਕੇ ਵੀ ਨੁਸਖਾ ਬਣਵਾ ਸਕਦੇ ਆ। ਰਾਜੇ ਮਹਾਰਾਜਿਆਂ ਵਾਲਾ ਨੁਸਖਾ ਬਿਲਕੁਲ ਉਹਨਾਂ ਦੇ ਸਾਹਮਣੇ ਵੀ ਬਣਾ ਕੇ ਦੇਵਾਂਗੇ, ਜਿਹਨੇ ਲੈਣਾ ਹੋਵੇ ਉਹ ਆਣ ਕੇ ਵੀ ਖੜ ਸਕਦਾ ਵਾ। ਅਤੇ ਆਓ ਵੀਰਿਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।